पावन पवित्र गोद विच सब जी ने बख्शिश की है, समा रुकिया है, हाजरी दवाई जाके आपो की वाहेगुरु जी का खालसा वाहे जी की फतेह। भाई अकमजोत सिंह जी सारे तो पहला कीर्तन करके गए, बहुत वजत विच, बहुत प्यार विच, बहुत थकाव विच उन्होंने कानून बाणी के शब्द का जोड़िया है। बड़े अंतरहमत है इन्होंने वीर के जेडे कि आपो अपनी किरत करते हुए गुरु के कीर्तन सिर्फ गा नहीं रहे, प्रमोट कर रहे हैं। नौजवानों वास्ते रोल मॉडल कीर्तन एक खुराक है, कीर्तन एक टॉनिक है। यदि एक बार किसी को आदत पै जाए तो फिर वो तो बगैर रह नहीं सकता। सो जब मैं इन्हों को भी अगले पड़ाव वाल वध के होर छोटे बच्चों कीर्तन करते हैं सुनता हाँ देखता हाँ तो बड़ा मन खुश हूं कि सच्चे पातशाह धन गुरु नानक जिस शब्द के अंजादे तीर के नाल उसी दिन दुनिया मिल के दुनिया को पुनर्जन्म दिता, वह शब्द वह कीर्तन अब फिर एक बार जागरूकता बनी है। मैं सिर्फ एक मिनट बोला सामने होर तो उस कीर्तन शुरू कर लगा। साढ़े गुरद्वारा प्रबंधक कमेटिया बहुत दोष दिता जाता है कि वह रागिया की कीर्तनिया की संभाल नहीं करते, पर पिछे जो कारण है वह कारण यह है कि उन्होंने आप बाणी की समझ नहीं होंगी, कीर्तन की समझ नहीं होंगी। जिन्हों गुरु घर सियाने सूझवान प्रबंधक हैं उत्थे कभी भी कोई कीर्तनिया कोई रागी ग्रंथ किसी निराश नहीं हो। मैं इस गल की खुशी है कि जो अज के नौजवान बच्चे जेडे कल प्रबंधकी ढांचे भी आने वाले हो, जो उन्होंने कीर्तन की समझ होगी, उन्होंने को पैमाना होगा कीर्तनिया नापन वास्ते, यह सिर्फ प्रबंधकों की ड्यूटी ही खत्म नहीं हो जाती बल्कि मैं कहूँगा कि कीर्तनिया की भी ड्यूटी फर्ज है कि वह कि सीख के कि तालीम लैके कि योगे होके वह कीर्तन करते। मैं थोड़े को माफी मांग के गल कह लगा हाँ कि जिन्ना कीर्तन आसान समझा जाता है उन्ना कीर्तन आसान नहीं, और दूसरी गल यह भी है कि जिन्ना मुश्किल समझा जाता उन्ना मुश्किल भी नहीं। सिर्फ ध्यान देने ते सुचेत होने की जरूरत होती है, क्योंकि मैं बड़ी बार कहना हूं कि कीर्तन बाणी की सुधाई बाणी का उच्चारण बाणी के अर्थ भाव का पता होना उसके मुताबिक तुम राग की चोण करोगे, उसके सुभाव को पछाणदिया होया तुम कंपोजिशन करोगे। बहुत सारे असी जो शब्द सुनते हैं सानू भावे उसके अर्थ ना भी समझ आना, कई बार उस राग का प्रभाव ऐसा होंगे कि असं अंदाजा ला लें कि गुरु साहब जी ने कितनी सोहनी कितनी मिठी बाणी फैल दी। मैं एक दिन हैरान सा कि असी यह गल आम सुनी है कि गुरु नानक साहब जी भाई मरदाना जी को कहते सन मरदाना रबाब छेड़ बाणी आई है। हूँ मैं सोचता पाया सा कि भाई मरदाना जी को उस वेले गुरु साहब जी यह तो नहीं दसते होने भी इस राग दियां तरबा बजा मैं इस राग में गाना है। हो सकता है वह अपनी समझ मुताबक ही इसे राग में छेड़ देंगे हो, और रवाब एक ऐसा साज है जिसे तबले की जरूरत नहीं पैंदी, वह ऑटोमैटिकली रिदम है वो ताल है, तो ताल भी भाई मरदाना साहब जी आपे चुन लेंगे हो किड़े ताल गुरु साहब जी ने गाना है कि राग में गाना है। वैसे तो गुरु दियां गुरु जाने, पर भाई मरदाना जी को कितना बड़ा मान है कि अपने उच्चारण तो भी पहला भाई मरदाना जी को कहते हैं मरदाना रबाब छेड़ बाणी आई। सो मेरा कहने तो भाव कि दुनिया के बहुत बहुत वड्डे स्थानों समागमों से मैं कीर्तन किया है,
ਤੇ ਮੈਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਕਹਿ ਰਿਹਾ ਹਾਂ ਕਿ ਇਹ ਸਟੇਜ ਮੇਰੀ ਫੇਵਰੇਟ ਸਟੇਜ ਹੈ। ਮੈਂ ਬੜੀ ਵਾਰੀ ਸਟੇਜਾਂ ਤੇ ਮੇਰੇ ਖਿਆਲ ਤੁਸੀਂ ਸਾਡਾ ਕੀਰਤਨ ਸੁਣਦਿਆ ਵੀ ਕਿਤੇ ਸੁਣਿਆ ਹੋਵੇ ਤੇ ਇੱਕ ਇਹ ਸਟੇਜ ਤੇ ਇੱਕ ਨਾ ਕਿੰਨਾ ਉਹਨਾਂ ਗੁਰੂ ਰਾਮਦਾਸ ਦਰਬਾਰ ਕਹਿ ਲਈ ਉਹ ਮੇਰੀ ਫੇਵਰੇਟ ਸਟੇਜ ਹੈ। ਉਹਦਾ ਕਾਰਨ ਇਹ ਹੈ ਕਿ ਬੱਚੇ ਨਾ ਇੱਥੇ ਉਹ ਅੱਖਾਂ ਉਹ ਹਾਵ ਭਾਵ ਉਹ ਚੀਜ਼ ਲੈ ਕੇ ਸਾਹਮਣੇ ਕੀਰਤਨ ਸੁਣਦੇ ਨੇ ਵੀ ਇਹਨਾਂ ਨੇ ਹੁਣ ਕੀ ਕਰਨਾ ਹੈ, ਕੀ ਕਰਨਾ ਹੈ, ਕਿਵੇਂ ਇਹਨਾਂ ਨੇ ਸਾਨੂੰ ਕੀਰਤਨ ਸੁਣਾਉਣਾ ਹੈ। ਸੋ ਇਹ ਚੀਜ਼ ਹੋਰ ਵੀ ਕਿਤੇ ਮਿਲਦੀ ਤੇ ਬਹੁਤ ਘੱਟ ਹੈ। ਜਾਗਰੂਕਤਾ ਹੌਲੀ ਹੌਲੀ ਆ ਰਹੀ ਹੈ, ਆਉਣੀ ਚਾਹੀਦੀ ਵੀ ਹੈ, ਪਰ ਸੱਚੀ ਮੁੱਚੀ ਤੁਸੀਂ ਬੱਚੇ ਰੋਲ ਮਾਡਲ ਸੋ। ਔਰ ਮੈਂ ਇੱਕ ਬੇਨਤੀ ਅੱਜ ਖਾਸ ਕਰਕੇ ਬੱਚਿਆਂ ਨੂੰ ਹੀ ਕਹਿਣਾ ਚਾਹੁੰਦਾ ਹਾਂ, ਜਦੋਂ ਕੋਈ ਵੀ ਸੇਵਾ ਕਰਨੀ ਹੁੰਦੀ ਹੈ ਨਾ ਤੇ ਸੇਵਾ ਨੂੰ ਮੁਸ਼ਕਲ ਤਾਂ ਹੀ ਕਿਹਾ ਗਿਆ ਹੈ ਕਿ ਇਹਦੇ ਵਿੱਚ ਨਾ ਰੋਕ ਟੋਕ ਕਰਨ ਵਾਲੀ ਬੜੀ ਦੁਨੀਆ ਹੈ, ਬੜੀ ਦੁਨੀਆ। ਤੁਹਾਨੂੰ ਤੁਹਾਡਾ ਮਨ ਵੀ ਇਸ ਤਰ੍ਹਾਂ ਦਾ ਬਣ ਜਾਂਦਾ ਹੈ ਕਿ ਜੇ ਮੰਨ ਲਓ 1000 ਬੰਦਾ ਤੁਹਾਡੀ ਸ਼ੋਭਾ ਕਰ ਰਿਹਾ ਤੇ 2 ਕੁ ਵਿੱਚੋਂ ਨੈਗੇਟਿਵ ਕਮੈਂਟ ਆ ਜਾਣ ਤੇ ਮਨ ਉਹ 998 ਕਮੈਂਟਸ ਨੂੰ ਧਿਆਨ ਵਿੱਚ ਨਹੀਂ ਲਿਆਉਂਦਾ, ਉਹਨਾਂ 2 ਤੇ ਫੋਕਸ ਕਰਦਾ ਕਿ ਮੈਨੂੰ ਇਹ 2 ਕਿਉਂ ਨੈਗੇਟਿਵ ਕਮੈਂਟ ਆਏ। ਤੇ ਮੈਂ ਹੁਣ ਪਹਿਲਾਂ ਮੇਰਾ ਬੜਾ ਜਲਦੀ ਦਿਮਾਗ ਖਰਾਬ ਹੋ ਜਾਂਦਾ ਹੁੰਦਾ ਸੀ, ਹੁਣ ਮੈਂ ਇਹ ਅੰਦਾਜ਼ਾ ਲਾ ਲਿਆ ਕਿ ਨਹੀਂ ਜੇ ਤੁਹਾਨੂੰ 998 ਬੰਦੇ ਤੁਹਾਡੀ ਸ਼ੋਭਾ ਕਰਨ ਵਾਲੇ ਨੇ ਤੇ 2 ਬੰਦੇ ਕਿੰਤੂ ਪ੍ਰੰਤੂ ਕਰਨ ਵਾਲੇ ਵੀ ਨੇ ਤੇ ਮਹਾਰਾਜ ਨੇ ਤੁਹਾਡੇ ਹੰਕਾਰ ਨੂੰ ਨੀਵਾਂ ਲਿਆਉਣ ਵਾਸਤੇ ਉਹਨਾਂ ਦੀ ਡਿਊਟੀ ਲਾਈ ਹੈ। ਮੇਰਾ ਮਕਸਦ ਕਹਿਣ ਦਾ ਇਹ ਹੈ ਕਿ ਕਦੀ ਵੀ ਆਪਣੀ ਹਉਮੈ ਨੂੰ ਕਦੀ ਵੀ ਸਾਹਮਣੇ ਨਾ ਲੈ ਕੇ ਆਓ। ਮੈਂ ਅਮਰੇਸ਼ਵਰ ਸਿੰਘ ਮੇਰੇ ਪਿੱਛੇ ਬੈਠਾ ਹੈ ਬੱਚਾ, ਇਹਦੇ ਨਾਲ ਅਸੀਂ ਬੈਠੇ ਸਾਂ, ਮੈਂ ਕਿਹਾ ਅਮਿਤ ਤੈਨੂੰ ਲੱਗਦਾ ਕਿ ਤੈਨੂੰ ਸਾਰੇ ਬੰਦੇ ਤੇਰੀ ਵਡਿਆਈ ਕਰਨਗੇ ਵੀ ਤੂੰ ਬੜਾ ਚੰਗਾ ਕੰਮ ਕੀਤਾ, ਇਹਨਾਂ ਨੇ ਮਿਹਨਤ ਕੀਤੀ ਨਾ। ਮੈਨੂੰ ਲੱਗਦਾ 2 ਘੰਟੇ ਤੋਂ ਬਾਅਦ ਤੂੰ ਸਿਖਾਉਂਦੇ ਨੀ ਹੋਣੇ, ਜਿੱਦਣ ਦੇ ਅਸੀਂ ਆਏ ਹਾਂ ਉਦਣ ਦੇ 5-6 ਵਜੇ ਜਾਗ ਜਾਗ ਕੇ ਰਾਤ ਇੰਨੀ ਦੇਰ ਤੱਕ ਜਾਗ ਜਾਗ ਕੇ ਇਹ ਸੇਵਾ ਕਰਦੇ ਪਏ, ਕੀਰਤਨੀਆਂ ਨੂੰ ਘਰ ਲੈ ਕੇ ਜਾਣਾ ਉਹਨਾਂ ਦੇ ਨਾਲ, ਫਿਰ ਤੁਹਾਨੂੰ ਪਤਾ ਹੀ ਹੈ ਵੀ ਕੀਰਤਨੀਆਂ ਨਾਲ ਗੱਪਾਂ ਵੰਡਣ ਦਾ ਬੜਾ ਸਵਾਦ ਹੁੰਦਾ ਹੈ ਨਾ, ਉਹ ਵੀ ਇੱਕ ਸਵਾਦ ਤੇ ਉਹ ਵੀ। ਮੈਂ ਉਹਨੂੰ ਹੱਸਦਾ ਪਿਆ ਸਾਂ, ਮੈਂ ਕਿਹਾ ਅਮਿਤ ਕੇ ਤੈਨੂੰ ਲੱਗਦਾ ਕਿ ਸਾਰੇ ਲੋਕ ਤੇਰੀ ਸ਼ੋਭਾ ਕਰਨਗੇ, ਮੈਂ ਕਿਹਾ ਨਹੀਂ, ਲੋਕ ਤੁਹਾਨੂੰ ਵੀ ਇਹ ਕਮੈਂਟ ਕਰਨਗੇ ਕਿ ਨਹੀਂ ਆਹ ਕਮੀ ਰਹਿ ਗਈ, ਇਸ ਤਰ੍ਹਾਂ ਹੋਣਾ ਚਾਹੀਦਾ ਸੀ, ਉਹ ਹੋਣਾ ਚਾਹੀਦਾ ਸੀ, ਆਹ ਕਰ ਸਕਦੇ ਸੀ, ਕਿਉਂ ਕੀਤਾ। ਮੈਂ ਕਿਹਾ ਵੀ ਨਹੀਂ, ਉਹਨਾਂ ਗੱਲਾਂ ਵੱਲ ਧਿਆਨ ਨਹੀਂ ਦੇਣਾ। ਜੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਲੋਕਾਂ ਕੋਲੋਂ ਪੱਥਰ ਖਾ ਕੇ, ਰੋੜੇ ਖਾ ਕੇ, ਗਾਲਾਂ ਖਾ ਕੇ, ਆਪਣੇ ਆਪ ਨੂੰ ਕੁਰਾਹੀਲਾ ਖਵਾ ਕੇ, ਦੁਆਨਾ ਪਗਲਾ ਕਬਲਾ ਖਵਾ ਕੇ ਜੇ ਤੁਰੇ ਰਹੇ ਆਪਣੇ ਰਸਤੇ ਤੇ, ਅਸੀਂ ਉਸ ਗੁਰੂ ਦੇ ਸਿੱਖ ਹਾਂ ਕਿ ਅਸੀਂ ਵੀ ਆਪਣਾ ਫਰਜ਼ ਪਛਾਣਨਾ ਹੈ। ਸੋ ਮੈਂ ਜਿਹੜੀ ਗੱਲ ਬੱਚਿਆਂ ਨੂੰ ਕਹਿਣਾ ਚਾਹੁੰਦਾ ਹਾਂ, ਉਹ ਕਹਿਣਾ ਚਾਹੁੰਦਾ ਹਾਂ ਕਿ ਅੱਗੋਂ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਜ਼ਰੂਰ ਸਿਖਾਇਆ ਕਰੋ, ਧੱਕੇ ਨਾਲ ਸਿਖਾਇਆ ਕਰੋ, ਫੋਰਸਫੁਲੀ ਸਿਖਾਇਆ ਕਰੋ। ਉਹਨਾਂ ਨੂੰ ਜਿਹੜਾ ਬੱਚਾ ਤੁਹਾਡੇ ਕੋਲ ਆ ਕੇ ਖੇਡਦਾ, ਜਿਹੜਾ ਬੱਚਾ ਤੁਹਾਡੀ ਗੱਲ ਮੰਨਦਾ, ਉਹਨੂੰ ਜ਼ਰੂਰ ਆਪਣੇ ਕੋਲ ਬਿਠਾ ਕੇ ਭਾਵੇਂ ਤੁਸੀਂ ਮੂਲ ਮੰਤਰ ਸਿਖਾਓ, ਭਾਵੇਂ ਵਾਹਿਗੁਰੂ ਵਾਹਿਗੁਰੂ ਕਹਿਣਾ ਸਿਖਾਓ, ਕਿਉਂਕਿ ਉਹ ਬੱਚੇ ਕੱਲ੍ਹ ਨੂੰ ਵੱਡੇ ਹੋ ਕੇ ਨਾ ਕੋਈ ਟਾਈਮ ਆਏਗਾ ਜਦੋਂ ਅੱਜ ਅਸੀਂ ਆਪਣੇ ਉਸਤਾਦਾਂ ਨੂੰ ਯਾਦ ਕਰਦੇ ਹਾਂ ਵੀ ਜਿਹੜੇ ਉਹ ਧੱਕਾ ਕਰਦੇ ਸਨ ਨਾ ਸਾਡੇ ਨਾਲ, ਉਹ ਸਾਡੇ ਭਲੇ ਵਾਸਤੇ ਕਰਦੇ ਸਨ। ਅੱਜ ਤੁਸੀਂ ਜੋ ਬੀਜੋਗੇ ਉਹਦਾ ਤੁਹਾਨੂੰ ਫਲ ਹੋ ਸਕਦਾ ਕਿ ਲੇਟ ਮਿਲੇ, ਪਰ ਮਿਲੇਗਾ ਜ਼ਰੂਰ ਤੇ ਚੰਗੇ ਰੂਪ ਵਿੱਚ ਮਿਲੇਗਾ। ਸੋ ਸਤਿਗੁਰੂ ਰਹਿਮਤ ਕਰਨ, ਤੁਹਾਨੂੰ ਇਸੇ ਤਰ੍ਹਾਂ ਉਦਮ ਉਤਸ਼ਾਹ ਵੱਲ ਬਖਸ਼ਣ। ਇੱਕ ਵਾਰੀ ਫਿਰ ਮੈਂ ਇਹਨਾਂ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ ਆਪ ਸੰਗਤ ਨੂੰ ਬੇਨਤੀ ਕਰਾਂਗਾ ਤੇ ਭਾਈ ਜਿਹੜਾ ਕੋਈ ਅੱਗੇ ਲੱਗਦਾ ਹੈ, ਜਿਹੜਾ ਟੁਰਦਾ ਹੈ, ਉਹ ਇੰਗਲਿਸ਼ ਚ ਕਹਿੰਦੇ ਨੇ ਲੈਗ ਪੁਲ, ਲੈਗ ਪੁਲਿੰਗ ਨਾ ਕਰਿਆ ਕਰੋ, ਬਸ ਉਤਸ਼ਾਹ ਦਿਆ ਕਰੋ। ਸੋ ਆਓ ਜੀ ਕੀਰਤਨ ਦੀ ਅਰੰਭਤਾ ਕਰੀਏ। ਆਪ ਜੀ ਦੇ ਸਨਮੁਖ ਪਹਿਲਾਂ ਰਾਗ ਦੇ ਇੱਕ ਸ਼ਬਦ ਤੋਂ 3 ਤਾਲ ਦੇ ਸ਼ਬਦ ਤੋਂ ਅਸੀਂ ਕਰ ਰਹੇ ਹਾਂ, ਉਸ ਤੋਂ ਉਪਰੰਤ ਜਿਵੇਂ ਤੁਹਾਡੇ ਹੁਕਮ ਨੇ ਬਹੁਤ ਸਾਰੇ ਸ਼ਬਦਾਂ ਦੇ ਜਿਵੇਂ ਗੁਰੂ ਸਾਹਿਬ ਨੇ ਕਰਨ ਦੇ ਹੁਕਮ ਆਪ ਜੀ ਦੇ ਸਾਨੂੰ ਹਾਜ਼ਰ ਕਰ। Yeah.
Da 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 da
आत्म आत्म नाम